ਹੈਲੋ ਐਵਰੀਵਨ, ਤਾਂ ਸਵਾਗਤ ਤੁਹਾਡਾ ਸਾਰਿਆਂ ਦਾ ਪੰਜਾਬ ਦੇ ਨੰਬਰ 1 ਔਨਲਾਈਨ ਇੰਜੀਨੀਅਰਿੰਗ ਪਲੇਟਫਾਰਮ ਦੇ ਵਿੱਚ। ਤਾਂ PSPCL ASSA ਦੀ ਵੈਕੈਂਸੀ ਜਿਹੜੀਆਂ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆ ਚੁੱਕੀਆਂ, ਪਰ ਉਹਦੇ ਵਿੱਚ ਇੱਕ ਬਹੁਤ ਵੱਡਾ ਕੈਚ ਹੈ, ਡਿਗਰੀ ਵਾਲੇ ਐਲੀਜੀਬਲ ਨਹੀਂ ਹੈ। ਤੁਹਾਨੂੰ ਸਭ ਕੁਝ ਦੱਸਾਂਗੇ ਇਸ ਰਿਟ ਪਟੀਸ਼ਨ ਬਾਰੇ। ਤੁਸੀਂ ਬਸ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਤਾਂ ਤੁਹਾਨੂੰ ਹੁਣ ਅਸੀਂ ਦੱਸ ਦਈਏ, PSPCL ASSA ਦੀਆਂ ਵੈਕੈਂਸੀਜ਼ ਜਿਹੜੀਆਂ ਹੈ ਉਹ ਆਈਆਂ ਹੋਈਆਂ ਹੈ। 11 ਜੂਨ ਤੋਂ 25 ਜੁਲਾਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੇ ਤੁਸੀਂ ਉਹਦੇ ਵਿੱਚ ਐਲੀਜੀਬਲ ਹੋ। ਪਰ ਡਿਗਰੀ ਵਾਲੇ ਸਟੂਡੈਂਟਸ ਜਿਹੜੇ ਆ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਐਲੀਜੀਬਿਲਟੀ ਕ੍ਰਾਈਟੀਰੀਆ, ਡਿਗਰੀ ਵਾਲੇ ਸਟੂਡੈਂਟਸ ਐਲੀਜੀਬਲ ਹੀ ਨਹੀਂ ਹੈ। ਸਿਰਫ ਅਤੇ ਸਿਰਫ ITI ਇਲੈਕਟ੍ਰੀਕਲ ਇਲੈਕਟ੍ਰੀਸ਼ੀਅਨ ਵਾਇਰਮੈਨ ਵਾਲੇ ਐਲੀਜੀਬਲ ਹੈ, ਅਤੇ ਡਿਪਲੋਮਾ ਵਾਲੇ ਵੀ ਐਲੀਜੀਬਲ ਹੈ। ਇਲੈਕਟ੍ਰੀਕਲ 'ਚ ਜਿਨ੍ਹਾਂ ਨੇ ਡਿਪਲੋਮਾ ਕੀਤਾ, ਡਿਪਲੋਮਾ ਜਿਨ੍ਹਾਂ ਨੇ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਕੀਤਾ ਉਹ ਵੀ ਐਲੀਜੀਬਲ ਹੈ, ਅਤੇ ਡਿਪਲੋਮਾ ਜਿਨ੍ਹਾਂ ਨੇ ਇੰਸਟਰੂਮੈਂਟੇਸ਼ਨ ਐਂਡ ਪ੍ਰੋਸੈਸ ਕੰਟਰੋਲ ਵਿੱਚ ਕੀਤਾ ਉਹ ਵੀ ਐਲੀਜੀਬਲ ਹੈ। ਪਰ ਡਿਗਰੀ ਵਾਲਿਆਂ ਨਾਲ ਕੀ ਦੁਸ਼ਮਣੀ ਹੈ, ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਹਾਂ। ਅੱਜ ਦੇ ਟਾਈਮ ਵਿੱਚ ਜਦੋਂ ਇੰਨੀ ਬੇਰੁਜ਼ਗਾਰੀ ਆਸਮਾਨ ਛੂ ਰਹੀ ਹੈ, ਉਸ ਟਾਈਮ ਦੇ ਵਿੱਚ ਡਿਗਰੀ ਵਾਲੇ ਕੀ ਗੁਨਾਹ ਕਰਕੇ ਬੈਠੇ ਹਨ ਕਿ ਉਹਨਾਂ ਨੂੰ ਇਹ ਵੈਕੈਂਸੀਜ਼ ਦੇ ਵਿੱਚ ਐਲੀਜੀਬਲ ਹੀ ਨਹੀਂ ਕੀਤਾ ਜਾਂਦਾ। ਉਹਨਾਂ ਨੇ ਕੀ ਜ਼ਿਆਦਾ ਸਾਲ ਲਗਾਏ ਹੈ ਆਪਣੀ ਡਿਗਰੀ ਕਰਨ ਵਿੱਚ, ਅਤੇ ਜ਼ਿਆਦਾ ਪੈਸੇ ਲਗਾਏ ਹੈ, ਅਤੇ ਜ਼ਿਆਦਾ ਮਿਹਨਤ ਕੀਤੀ ਹੈ, ਇਸ ਚੀਜ਼ ਦਾ ਉਹਨਾਂ ਨੂੰ ਨੁਕਸਾਨ ਭੁਗਤਣਾ ਪੈ ਰਿਹਾ ਹੈ, ਇਸ ਚੀਜ਼ ਦਾ ਉਹਨਾਂ ਨੂੰ ਫਲ ਮਿਲ ਰਿਹਾ ਹੈ। ਅਸੀਂ ਸਿਰਫ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਐਸਾ ਕਿਉਂ ਹੁੰਦਾ ਹੈ ਉਹਨਾਂ ਨਾਲ, ਐਸੇ ਬੇਰੁਜ਼ਗਾਰੀ ਦੇ ਟਾਈਮ ਵਿੱਚ ਵੀ ਉਹਨਾਂ ਨੂੰ ASSA ALM ਵਰਗੀਆਂ ਪੋਸਟਾਂ ਦੇ ਵਿੱਚ ਐਲੀਜੀਬਲ ਨਹੀਂ ਕੀਤਾ ਜਾਂਦਾ। ਫੋਰਮ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਹੈ, 25 ਜੁਲਾਈ ਤੱਕ ਤੁਸੀਂ ਭਰ ਸਕਦੇ ਹੋ, ਪਰ ਡਿਗਰੀ ਵਾਲੇ ਐਲੀਜੀਬਲ ਨਹੀਂ ਹੈ। ਸਾਨੂੰ ਬਹੁਤ ਸਾਰੀਆਂ ਕਾਲਸ ਐਂਡ ਮੈਸੇਜਿਸ ਐਂਡ ਈਮੇਲਸ ਆ ਰਹੀਆਂ ਬਹੁਤ ਦਿਨਾਂ ਤੋਂ ਕਿ ਤੁਸੀਂ ਸਾਨੂੰ ਐਲੀਜੀਬਲ ਕਰਾਓ ਡਿਗਰੀ ਵਾਲੇ ਸਟੂਡੈਂਟਸ ਨੂੰ, ਅਸੀਂ ਵੀ ASSA ਦੀ ਵੈਕੈਂਸੀਜ਼ ਦੇ ਲਈ ਅਪਲਾਈ ਕਰਨਾ ਚਾਹੁੰਦੇ ਹਾਂ। ਤਾਂ ਅਸੀਂ ਲੈ ਕੇ ਆਏ ਹਾਂ PSPCL ਰਿਟ ਪਟੀਸ਼ਨ ਡਿਗਰੀ ਐਲੀਜੀਬਿਲਟੀ ਦੇ ਲਈ, ਤਾਂ ਕਿ ਡਿਗਰੀ ਵਾਲੇ ਸਟੂਡੈਂਟਸ ਵੀ ASSA ਦੀ ਰਿਕਰੂਟਮੈਂਟ ਵਿੱਚ ਸ਼ਾਮਲ ਹੋ ਸਕਣ। ਪਰ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਦਈਏ ਕਿ ਜਿਵੇਂ ਕਿ ਅਸੀਂ ਬਹੁਤ ਸਾਰੀਆਂ ਰਿਟ ਪਟੀਸ਼ਨਸ ਪਹਿਲਾਂ ਵੀ ਫਾਈਲ ਕਰ ਚੁੱਕੇ ਹਾਂ, PSTCL ਦੀ ਵੀ ਕਰ ਚੁੱਕੇ ਹਾਂ, PPSC JE SDO ਦੀ ਵੀ ਕਰ ਚੁੱਕੇ ਹਾਂ, ਅਤੇ PSTCL ਦੇ ਵਿੱਚ ਵੀ ਅਸੀਂ ਐਲੀਜੀਬਲ ਕਰਵਾਇਆ ਸਟੂਡੈਂਟਸ ਨੂੰ, ਤਾਂ ਇਹਦੇ ਵਿੱਚ ਇੱਕ ਬਹੁਤ ਮੇਜਰ ਜਿਹੜੀ ਗੱਲ ਨੋਟ ਕਰਨ ਵਾਲੀ ਆ ਉਹ ਇਹ ਹੈ ਕਿ ਸਿਰਫ ਅਤੇ ਸਿਰਫ ਜਿਹੜੇ ਸਟੂਡੈਂਟਸ ਰਿਟ ਪਟੀਸ਼ਨ ਦਾ ਹਿੱਸਾ ਬਣਦੇ ਹਨ, ਰਿਟ ਪਟੀਸ਼ਨ ਫਾਈਲ ਕਰਦੇ ਹਨ, ਸਿਰਫ ਉਹੀ ਐਲੀਜੀਬਲ ਹੋ ਪਾਉਂਦੇ ਹਨ। ਉਸ ਤੋਂ ਇਲਾਵਾ ਹੋਰ ਕੋਈ ਸਟੂਡੈਂਟ ਐਲੀਜੀਬਲ ਨਹੀਂ ਹੋ ਸਕਦਾ ਹੈ, ਅਤੇ ਇਸ ਕਰਕੇ ਤੁਹਾਨੂੰ ਰਿਟ ਪਟੀਸ਼ਨ ਜਿਹੜੀ ਹੈ ਉਹ ਫਾਈਲ ਕਰਨੀ ਪਏਗੀ ਜੇ ਤੁਸੀਂ ਐਲੀਜੀਬਲ ਹੋਣਾ ਚਾਹੁੰਦੇ ਹੋ। ਅਤੇ ਰਿਟ ਪਟੀਸ਼ਨ ਫਾਈਲ ਕਰਨ ਦੇ ਲਈ ਤੁਸੀਂ ਜਿਹੜੀਆਂ ਤੁਹਾਨੂੰ ਬੈਂਕ ਡਿਟੇਲਸ ਸਕਰੀਨ ਦੇ ਉੱਪਰ ਦਿਖ ਰਹੀਆਂ ਹੈ, Paytm ਨੰਬਰ ਵੀ ਅਤੇ ਬੈਂਕ ਡਿਟੇਲਸ ਵੀ, ਉਹਦੇ ਵਿੱਚ 2000 ਰੁਪਏ ਜਮ੍ਹਾਂ ਕਰਵਾ ਦਿਓ ਐਡਵੋਕੇਟ ਦੀ ਜਿਹੜੀ ਫੀਸ ਹੈ ਰਿਟ ਪਟੀਸ਼ਨ ਫਾਈਲ ਕਰਨ ਦੀ। ਉਸ ਤੋਂ ਬਾਅਦ ਗੂਗਲ ਫੋਰਮ ਜਿਹੜਾ ਹੈ ਉਹ ਜ਼ਰੂਰ ਭਰ ਦਈਏ, ਕਿਉਂਕਿ ਗੂਗਲ ਫੋਰਮ ਨਹੀਂ ਭਰੋਂਗੇ ਤਾਂ ਤੁਹਾਡਾ ਨਾਮ ਜਿਹੜਾ ਹੈ ਉਹ ਰਿਟ ਪਟੀਸ਼ਨ ਦੇ ਵਿੱਚ ਨਹੀਂ ਸ਼ਾਮਿਲ ਹੋ ਪਾਏਗਾ, ਸਾਨੂੰ ਤੁਹਾਡੀ ਡਿਟੇਲ ਨਹੀਂ ਮਿਲੇਗੀ। ਅਤੇ ਇਸ ਤੋਂ ਇਲਾਵਾ ਸਾਡਾ ਵਟਸਐਪ ਗਰੁੱਪ ਜ਼ਰੂਰ ਜੁਆਇਨ ਕਰ ਲਓ, ਜਿਹਦੇ ਵਿੱਚ ਤੁਹਾਨੂੰ ਅਪਡੇਟ ਜਿਹੜੀਆਂ ਉਹ ਮਿਲਦੀਆਂ ਰਹਿਣਗੀਆਂ। ਵਟਸਐਪ ਰਿਟ ਵਾਲੇ ਵਟਸਐਪ ਗਰੁੱਪ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਤਾਂ ਉਹ ਜੁਆਇਨ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਸਿਰਫ 3 ਸਟੈਪਸ ਹੈ, ਪਹਿਲਾਂ 2000 ਰੁਪਏ ਐਡਵੋਕੇਟ ਦੀ ਫੀਸ ਜਿਹੜੀ ਆ ਉਹ ਜਮ੍ਹਾਂ ਕਰਵਾ ਦਿਓ, ਬੈਂਕ ਡਿਟੇਲਸ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਣਗੀਆਂ, ਅਤੇ ਉਸ ਤੋਂ ਬਾਅਦ ਗੂਗਲ ਫੋਰਮ ਭਰ ਦਿਓ, ਗੂਗਲ ਫੋਰਮ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਹੈ। ਉਸ ਤੋਂ ਬਾਅਦ ਵਟਸਐਪ ਗਰੁੱਪ ਜਿਹੜਾ ਹੈ ਰਿਟ ਪਟੀਸ਼ਨ ਦਾ ਉਹ ਜੁਆਇਨ ਕਰ ਲਓ, ਤਾਂ ਕਿ ਤੁਹਾਨੂੰ ਅੱਗੇ ਦੀਆਂ ਅਪਡੇਟਸ ਮਿਲਦੀਆਂ ਰਹਿਣ ਕਿ ਹੁਣ ਰਿਟ ਪਟੀਸ਼ਨ ਕਿੱਥੇ ਤੱਕ ਪਹੁੰਚ ਗਈ ਹੈ, ਅਤੇ ਤੁਸੀਂ ਕੀ ਸਟੈਪਸ ਫੋਲੋ ਕਰਨੇ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਡਿਗਰੀ ਵਾਲੇ ਸਟੂਡੈਂਟਸ ਐਲੀਜੀਬਲ ਨਹੀਂ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰਿਆਂ ਨੂੰ ਐਲੀਜੀਬਲ ਕਰਵਾਉਣ ਦੇ ਲਈ। ਅਤੇ ਹੁਣ ਮੈਂ ਲੈਂਦਾ ਹਾਂ ਤੁਹਾਡੇ ਤੋਂ ਇਜਾਜ਼ਤ, ਮੈਂ ਮਿਲਦਾ ਅਗਲੀ ਵਾਰ, ਤਦ ਤੱਕ ਦੇ ਲਈ ਅਲਵਿਦਾ। ਤੁਸੀਂ ਸਾਡਾ ਟੈਲੀਗ੍ਰਾਮ ਜੁਆਇਨ ਕਰ ਲਓ ਤਾਂ ਕਿ ਤੁਹਾਨੂੰ ਆਪਣੀਆਂ ਅਗਲੀਆਂ ਅਪਡੇਟਸ ਜਿਹੜੀਆਂ ਸਭ ਤੋਂ ਪਹਿਲਾਂ ਅਸੀਂ ਦਿੰਦੇ ਰਹੀਏ, ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀਆਂ ਰਹਿਣ। ਯੂਟਿਊਬ ਸਬਸਕ੍ਰਾਈਬ ਕਰ ਲਓ, ਐਵੇਂ ਹੀ ਤੁਹਾਨੂੰ ਅਪਡੇਟਸ ਇੱਥੇ ਮਿਲਦੀਆਂ ਰਹਿੰਦੀਆਂ, ਸਟੱਡੀ ਲੈਕਚਰਸ ਮਿਲਦੇ ਰਹਿੰਦੇ ਹੈ। ਥੈਂਕ ਯੂ।